अस्सलाम वालेकुम, मैं हूँ आपका दोस्त मोहम्मद रियाज बंदयालवी और आप मेरा बंदयाल यूट्यूब चैनल देख रहे हैं। मैं ठीक हूँ, उम्मीद करना तो सब ठीक ठाक हो सभी और दुआ करना वतने पाकिस्तान नू इस तरह कायम और दायम रखे। दोस्तों आज का ब्लॉग शुरू करने हैं जी। आज साढ़े पिंड लंगर का इतमाम किया गया है, दलिया अज पका रहे हैं जी। सात नंबर 13 च भी तहसील जिला पाकिस्तान शरीर के अंदर जी जड़ी इंतजामिया इत काम कर रही है जी। सारे मुबारकबाद पेश करने हैं जी, बड़ा अच्छा काम कर रहे हैं जी। क्योंकि इस दौर सदका खराद करना बड़ा ही मुश्किल काम है, लेकिन दोस्तों ने बड़ी मेहनत की है जी। तो अब दलिया तैयार कर रहे हैं जी। तो राजा मोहम्मद जंगीर साहब अब दलिया बना रहे हैं जी, बड़ा जबरदस्त दलिया उन्होंने तैयार किया जी। तो चल के तुम विखाने जी किस तरह दलिया तैयार हो रही है और लंगर तक जी। आज हम अपने गांव में ना दलिये का लंगर कर रहे हैं जी, पूरा गांव इकट्ठे होकर तो अभी लंगर पकाने की तैयारी हो रही है जी। हाँ दलिये खावन आए रहे हैं, जब आज मैं रोटी ना खावा है मियाँ खुदा वास्ते लंगर पकाने पे हैं। अल्लाह पाक मंजूर फरमावे, अल्लाह पाक जो पिंड के साडे ते तंग सी अल्लाह पाक मियाँ दूर करे, जो बीमार अल्लाह पाक उन्हें शफा देवे, जो परेशानियां मुलाक ते अल्लाह पाक दूर करे। नमस्कार जी, यार राजा साहब आ चुके हैं दलिया पकावन जी, तो थोड़ी देर बाद इंशाल्लाह काम शुरू। जी दोस्तों साढ़े पिंड के लंगर होया जी दलिये का, माशाल्लाह बाकी आवाम भाई ने सारे दरखास्त है जिन्हें लंगर खाना हो आ गया करे, लंगर आम आंदा है सुबह तो लैते शाम ते चलता है लंगर। हाँ जी करो बिस्मिल्लाह जी करो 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 शुरू करो खाओ बिस्मिल्लाह करो जी खाओ जी खाओ बिस्मिल्लाह। आ बंदे नु असि जेड़ा है ना पुराना बाबे नूर शाह को चुक लिया दा भी यार आज साडे कोल लंगर खवाई यार, खुश किस्मत बंदा है कड़ा लंगर खावण वास्ते आया है। ਮੈਂ ਕਿਹਾ ਸਾਨੂੰ ਯਾਰ ਨਾ ਸ਼ੌਂਕ ਹੈ ਜਾ ਕੇ ਲੰਗਰ ਖਾਵਣ ਦਾ ਤੇ ਖਾਵਾਂਗੇ ਅਸੀਂ। ਲੰਗਰ ਖਾਵਣ ਹਰ ਬੰਦੇ ਦਾ ਵਸ ਦਾ ਕੰਮ ਨਹੀਂ ਹੈ। ਹਾਂਜੀ ਮੈਂ ਤਾਂ ਇਹਨੂੰ ਪੁਰਾਣੇ ਥਾਣੇ ਨਹੀਂ ਜਾਉ ਉਸ ਮਗਾ ਯਾਰ ਨਾ ਮੈਨੂੰ ਲੰਗਰ ਚੱਲ ਵੇਖ ਤਾਂ ਲਵੀ ਕਿਵੇਂ ਵਰਦਾਨ ਦੇ ਇਹ ਸਾਕਾ ਭੌਣੇ ਆ ਜਾਣਾ। ਚਲੋ ਜੀ ਅੱਲਾਹ ਤਾਲਾ ਸਾਰੇ ਪਿੰਡ ਵਾਲਿਆਂ ਦੀ ਤੇ ਖਰਾਦ ਕਬੂਲ ਕਰੇ ਜੀ। ਆਮੀਨ ਆਮੀਨ। ਅੱਲਾਹ ਪਾਕ ਜਿਹੜਾ ਨਾ ਸਰਕਾਰ ਤੂੰ ਵੀ ਗਿਰਾਂ ਅਸੀਂ ਭਾਈ ਆ ਇਹ ਤੋਂ ਵੇਲੇ ਉਹ ਤਾਂ ਖਸਮ ਅਨਸਰ ਰਹਿੰਦੇ ਤੇ ਲਾਤੀਆਂ।
ਨਹੀਂ ਪੱਕ ਗਈਆਂ ਨੇ ਬਾਹਰ ਨਹੀਂ ਪੱਕ ਨਹੀਂ ਗਈਆਂ ਸਾਰੀਆਂ ਅੱਗੇ ਕਿੰਨੇ ਕਿਤਨੀਆਂ ਪੱਕ ਗਈਆਂ ਅੱਛਾ ਸੱਤ ਪੱਕ ਗਈਆਂ ਨੇ ਤੁਹਾਡੇ ਸਾਹਮਣੇ ਲੰਗਰ ਪਿੰਡ ਦੇ ਵਿੱਚ ਤਕਸੀਮ ਕੀਤਾ ਜਾ ਰਿਹਾ ਜੀ ਰਕਸ਼ਿਤ ਲੈ ਜਾਂਦੇ ਨੇ ਹਾਜੀ ਮਾਮਾ ਜੀ ਘਰ ਘਰ ਜਾ ਕੇ ਜੀ ਅਸੀਂ ਗਲੀਆਂ ਦੇ ਰਹੇ ਹਾਂ ਜੀ ਤਾਂ ਕਿ ਕੋਈ ਬੰਦਾ ਇਤਰਾਜ਼ ਨਾ ਕਰੇ ਜੀ ਇਹ ਜੀ ਰਕਸ਼ੇ ਵਾਲਾ ਜੀ ਇਹ ਖਰਾਤ ਵੰਡਣ ਵਾਸਤੇ ਆਪਦੇ ਪੱਲੂ ਤੇਲ ਦਾ ਇਸਤੇਮਾਲ ਕਰ ਰਿਹਾ ਜੀ ਰਕਸ਼ਾ ਵੀ ਦਿੱਤਾ ਇਸ ਨੂੰ ਅਤੇ ਘਰ ਘਰ ਜਾ ਕੇ ਅਸੀਂ ਲੰਗਰ ਤਕਸੀਮ ਕਰ ਰਹੇ ਹਾਂ ਜੀ ਹਾਂ ਬਈ ਲੰਗਰ ਖਾ ਲਿਆ ਅੱਛਾ ਕਿਹੋ ਬਣਿਆ ਹੋਇਆ ਜ਼ਬਰਦਸਤ ਬਣਿਆ ਹੋਇਆ हाँ भी तू खा लिया ला चलो बड़ी गल है हाँ जी हाँ जी मैं मंत्री आप चाल है हाँ जी लंगर तकसीम कर रहे हो जी ठीक है जी सारे पिंड के बंदियां नू देवना जी सारे पिंड के हेते घर नू हेते जी बस किसे दा इतराज ना आवे ठीक है अल्लाह ताला कबूल कर सी जी ठीक है हाँ भाई तुसी भी आ गए जे जी राजा मकबूल साहब जी आ गए जी हाँ जी आ गए रावण जी की हाल है राजा साहब मामा भाई जान सुबह तो हूं आया यार मैं तो घंटे का खोता हूं सुबह तो इतने ही आसो ਨਾਮ ਯਾਰ ਯਾਮ ਕੀ ਆ ਚਾਲ ਹੈ ਅਲਹਮਦੁਲਿਲਾ ਠੀਕ ਹੈ ਬਾਈ ਜਾਨ ਚਲ ਇਹਦਾ ਤਕਸੀਮ ਹੋ ਰਿਹਾ ਹੁਣ ਹਾਂਜੀ ਅੱਜ ਤਕਸੀਮ ਹੋ ਰਹੀ ਹੈ ਨਾ ਪਿੰਡ ਵਾਲੇ ਬੰਦਿਆਂ ਫਿਰ ਬਹੁਤ ਤਾਉਣ ਕੀਤਾ ਖੂਬ ਇੰਤਾਉਣ ਕੀਤਾ ਅੱਲਾ ਪਾਕ ਮੀਆਂ ਸਾਰਿਆਂ ਰਹਿਮਤ ਫਰਮਾਵੇ ਜਿਨ੍ਹਾਂ ਦੀ ਮੁਸ਼ਕਲ ਆ ਤੇ ਇਹਨਾਂ ਕੋ ਪਰੇਸ਼ਾਨ ਹੈ ਅੱਲਾ ਪਾਕ ਦੂਰ ਕਰੇ ਜਿਨ੍ਹਾਂ ਨੇ ਖਿਦਮਤ ਕੀਤੀ ਹੈ ਉਹਨਾਂ ਦੀ ਵੀ ਕਬੂਲ ਹੋਵੇ ਕਿਨਾਂ ਨੇ ਸਾਰਿਆਂ ਦੀ ਕਬੂਲ ਹਾਂਜੀ ਔਰ ਤੁਸੀਂ ਖੁਸ਼ ਹੋਣ ਤੁਹਾਡਾ ਲੰਗਰ ਕਬੂਲ ਹੋ ਚੁੱਕਾ ਕਿਉਂਕਿ ਬਾਰਿਸ਼ ਤੁਹਾਡੇ ਲੰਗਰ ਕਰਨ ਤੋਂ ਪਹਿਲੇ ਵੀ ਆ ਗਈ ਹੈ ਹਾਂਜੀ ਇਹਦਾ ਮਤਲਬ ਹੈ ਵੀ ਤੁਹਾਡੀ ਦੁਆ ਤੁਹਾਡਾ ਲੰਗਰ ਕਬੂਲ ਹੋ ਗਿਆ ਹਾਂਜੀ ਇਨਸ਼ਾਅੱਲਾ ਸਾਰੇ ਇਲਾਕੇ 'ਚ ਰਹਿਮਤ ਹੋ ਚੁੱਕੀ ਹੈ ਜੀ ਰਹਿਮਤ ਰੱਬ ਦੇ ਸਾਡੇ ਤੇ ਪੈ ਦੇ ਹੋ ਗਈ ਹਾਂਜੀ ਬਿਲਕੁਲ ਜੀ ਫਾਸਟ ਲਿਆਓ ਪਹਿਲਾਂ ਕੋਈ ਚਾਂ ਲੋ ਯਾਰ ਕਿੰਦੇ ਆ ਬੜੀ ਫੱਦੀ ਨਾਲ ਤਾਇਓ ਅਲੀ ਮਾਰ ਕੇ ਤੇ ਉਹ ਸ਼ੇਖਾਂ ਦੇ ਦੋ ਗਾਰ ਮਨ ਸ਼ੇਖ ਮਾ ਤੁਸੀਂ ਲੱਖੋ ਉਹ ਜਿਹੜੇ ਰਾਹ ਨੇ ਲੈ ਜਾ ਤੂੰ ਛੱਡਣਾ ਨਹੀਂ ਕੋਈ ਚਾਰ ਚਾਰ ਗਾਰ राजा जंगीर साहब कर रहे हैं दलिया तैयार जी थोड़े सामने बड़ा ही जबरदस्त दलिया बनाया है जी करो सलाम अलैकुम वालेकुम सलाम की हाल चाल ठीक है ਸਾਵੇਂ ਹੋ ਖਲੋ ਹਾਂਜੀ ਦਲੀਆ ਤੁਸੀਂ ਤਿਆਰ ਕਰ ਰਹੇ ਹੋ ਜੀ ਜੀ ਅੱਛਾ ਦਲੀਆ ਪਕਾਉਣ ਵਾਸਤੇ ਇੱਕ ਡੇਗ ਦੇ ਵਿੱਚ ਕਿਹੜੀ ਕਿ ਸ਼ਾਇਦ ਜ਼ਰੂਰਤ ਹੁੰਦੀ ਹੈ ਇਹ 6 ਕਿਲੋ ਮੋਟੀ ਨੇ ਦਾ ਅੱਛਾ 4 ਕਿਲੋ ਬਰੀਕ ਹੈ ਅੱਛਾ 10 ਕਿਲੋ ਚੀਨੀ ਗੁੜ ਬਹੁਤ 8 ਕਿਲੋ ਠੀਕ ਹੈ ਤੁਸੀਂ ਕੀ ਅੱਜ ਪਾ ਰਹੇ ਹੋ ਚੀਨੀ ਕਿ ਗੁੜ ਅਸੀਂ ਚੀਨੀ ਪਾ ਰਹੇ ਹਾਂ ਗੁੜ ਵੀ ਪਾ ਰਹੇ ਹਾਂ ਅੱਛਾ ਕਿੰਨੀਆਂ ਡੇਗਾਂ ਦਾ ਇਹ ਜੀ 10 ਡੇਗਾਂ ਅੱਛਾ ਤਕਰੀਬਨ ਕਿੰਨਾ ਫੰਡ ਇਕੱਠਾ ਹੋਇਆ ਤਾਂ ਕੋਈ ਜੰਡਲ ਬੰਦਾ ਇਤਰਾਜ਼ ਨਾ ਕਰਕੇ ਤੁਹਾਨੂੰ ਹੈ ਪਤਾ ਕੋਈ ਕੋਈ ਫੰਡ ਦਾ ਅੰਤਾ ਹੀ ਕੋਈ ਨਹੀਂ ਅਸਲ ਹਿਸਾਬ ਨਹੀਂ ਜਿਵੇਂ ਜਿੱਜਾ ਉਵੇਂ ਅਸੀਂ ਆਦਾ ਸਮਾਨ ਲਿਆ ਤੇ ਸੱਜਾ ਪਾਈ ਜਾਂਦੇ ਆ ਵਿੱਚ ਅੱਛਾ ਕਿੰਨੀਆਂ ਡੇਗਾਂ ਦਾ ਆਇਆ ਹੈ 10 ਡੇਗਾਂ 10 ਦਾ ਅੱਛਾ ਤੁਸੀਂ ਕਿਵੇਂ ਨੂਣੇ ਵੰਡਦੇ ਕਿਵੇਂ ਪਏ ਰਕਸ਼ੇ ਤੇ 4 ਡੇਗਾਂ ਰੱਖ ਲਏ ਆ ਤੇ ਬਾਜ਼ਾਰ ਦੇ ਹਿਸਾਬ ਨਾਲ ਹਰ ਘਰ ਦੇ ਹਾਂਜੀ ਹਰ ਘਰ ਨੂੰ ਦੇ ਰਹੇ ਆ ਅੱਛਾ ਇੱਥੇ ਵੰਡਣ ਦਾ ਕੋਈ ਇੰਤਜ਼ਾਮ ਇੱਥੇ ਜਿਹੜਾ ਆਂਦਾ ਅਸੀਂ ਉਹਨਾਂ ਨੂੰ ਖਵਾਈ ਜਾਂਦੇ ਆ ਅੱਛਾ ਹਾਂਜੀ ਆਕਰ ਦੋਸਤ ਇੱਥੇ ਬਹਿ ਰਹੇ ਇੱਥੇ ਬਹਿ ਕੇ ਖਾ ਰਹੇ ਨੇ ਹਾਂ ਜਿਹੜੇ ਆਂਦੇ ਪੈਨ ਉਹਨਾਂ ਨੂੰ ਖਵਾਈ ਜਾਂਦੇ ਆ ਅੱਛਾ ਹਾਂਜੀ ਇਹਨਾਂ ਕੇ ਇੱਕ ਡੇਗ ਤਕਰੀਬਨ ਕਿੰਨਾ ਖਰਚਾ ਹੋ ਜਾਂਦਾ ਹੈ ਡੇਗ ਦਾ ਖਰਚਾ ਤਕਰੀਬਨ 5000 ਰੁਪਇਆ
ਜਨ ਕੇ ਅਗਰ ਦਾੜੇ ਕੇ ਕਰੋ ਤਾਂ 50-60 ਹਜ਼ਾਰ ਰੁਪਏ ਆਪਣੇ ਪਿੰਡ ਵਾਲੇ ਇਕੱਠਾ ਕੀਤਾ ਠੀਕ ਹੈ ਜਨ ਕੇ ਬਾਬਾ ਮਿਹਨਤ ਕੀਤੀ ਹੈ ਨਾ ਅੱਲਾਹ ਤਾਲਾ ਮਨਜ਼ੂਰ ਕਰ ਸੀ ਹਾਂ ਜੀ ਅੱਲਾਹ ਮਨਜ਼ੂਰ ਕਰ ਸੀ ਅੱਛਾ ਇਹ ਤੁਸੀਂ ਕਰ ਕਿਉਂ ਰਹੇ ਹੋ ਕੀ ਮਕਸਦ ਹੈ ਇਹ ਬਾਰਿਸ਼ ਨਹੀਂ ਹੁੰਦੀ ਪਈ ਤਾਂ ਬਾਤ ਅੱਛਾ ਹਾਂ ਜੀ ਘਰਾਂ ਲੱਗਿਆ ਜੇ ਯਾਰ ਡੇਗਾ ਲਿਆਂਦੀਆਂ ਹਨ ਡੇਗਾ ਵੇਖ ਬਾਰਿਸ਼ ਸ਼ੁਰੂ ਹੋ ਗਈ ਹੈ ਯਾਨੀ ਕਿ ਡੇਗਾ ਵੇਖ ਤੇ ਬਾਰਿਸ਼ ਆ ਗਈ ਹੈ ਤੇ ਆ ਜਾਓ ਅਸੀਂ ਤੱਕ ਪਕਾ ਤਕਸੀਮ ਇਹਦਾ ਮਤਲਬ ਹੈ ਵੀ ਸਾਰੇ ਪਿੰਡ ਵਾਲਿਆਂ ਦੀ ਕਿ ਖਰਾਤ ਮਨਜ਼ੂਰ ਹੋ ਗਈ ਹੈ ਹਾਂ ਜੀ ਮਨਜ਼ੂਰ ਹੋ ਗਈ ਕਿਉਂਕਿ ਆਪਣਾ ਘੜ ਮਕਸਦ ਹੈਗਾ ਸੀ ਬਾਰਿਸ਼ ਦਾ ਪੂਰਾ ਹੋ ਗਿਆ ਬਿਲਕੁਲ ਚਲੋ ਜੀ ਪਿੰਡ ਵਾਸਤੇ ਸਦਕਾ ਜਾ ਰਹੀ ਹੈ ਹਾਂ ਜੀ ਕਿਉਂਕਿ ਪਿੰਡ ਦੇ ਵਿੱਚ ਕੋਈ ਬਿਮਾਰ ਹੈ ਬਿਲਕੁਲ ਜੋ ਵੀ ਮੁਸ਼ਕਲਾਂ ਤੇ ਅੱਲਾਹ ਤਾਲਾ ਇਸ ਦੇ ਸਦਕੇ ਦੂਰ ਕਰ ਸੀ ਦੂਰ ਕਰ ਸੀ ਹਾਂ ਵਿਕਾਸ ਮਲਿਕ ਕੀ ਹਾਲ ਚਾਲ ਹੈ ਤੁਹਾਡੇ ਠੀਕ ਠੀਕ ਆ ਵੇਖੋ ਤੁਹਾਡੇ ਸਾਹਮਣੇ ਜੀ ਦਲੀਆ ਤਿਆਰ ਹੋ ਚੁੱਕਾ ਹੈ ਜੀ ਤੇ ਘਰ ਘਰ ਜਾ ਕੇ ਅਸੀਂ ਤਕਸੀਮ ਕਰ ਰਹੇ ਹਾਂ ਜੀ ਮਤਲਬ ਪਿੰਡ ਵਾਲੇ ਬੰਦਿਆਂ ਨੇ ਤੁਹਾਡੇ ਨਾਲ ਤਾਵਨ ਠੀਕ ਕੀਤਾ ਮੈਂ ਨੰਬਰ ਕੀ ਗੱਲ ਕਰਨ ਬੜੇ ਉਹਨਾਂ ਦੇ ਰਾਜ਼ੀ ਆ ਅਸੀਂ ਵੀ ਤੇ ਉਹ ਵੀ ਸਾਡੇ ਤੇ ਰਾਜ਼ੀ ਬਸ ਠੀਕ ਤੁਸੀਂ ਉਹਨਾਂ ਨੂੰ ਵੀ ਰਾਜ਼ੀ ਕਰਨਾ ਉਹਨਾਂ ਦੀ ਤੁਹਾਨੂੰ ਰਾਜ਼ੀ ਕੀਤਾ ਚਲੋ ਠੀਕ ਹੈ ਜੀ ਮਿਹਰਬਾਨੀ ਜੀ ਇਹ ਨਵਾਂ ਰਾਜਾ ਤਿਆਰ ਹੋ ਰਿਹਾ ਜੀ ਜਲਦੀ ਲੈ ਯਾਰ ਉਠਾ ਗੱਲ ਤੋਂ ਜਾਂ ਅਸੀਂ ਮਿਹਨਤ ਲਾਇਆ ਦੇਖਾ ਲੈਂਦਾਂਗੇ ਪਹਿਲਾਂ ਟਾਪ ਪਹਿਲੀ ਕਰਨੀ ਲੈ ਕੋਈ ਬੰਟ ਆਈ ਤਾਂ ਹਾਂ ਬਿਲਾਲ ਦਲੀਆ ਨੇ ਖਾਧਾ ਏ ਤੇਰੇ ਸਾਹਬ ਰਹੇ ਨਾ ਤਾਂ ਕੰਮ ਸਹੀ ਕਰ ਸੀ ਤੂੰ ਬੱਠਾ ਲਿਆ ਦੇ ਯਾਰ ਦਲੀਆ ਅਗਰ ਤੂੰ ਬਰਾਤ ਬਰੂਤ ਚ ਖਾਧਾ ਉਸ ਬੱਠਾ ਕੰਮ ਸਹੀ ਰਹਾ ਸੀ ਤੇਰਾ ਬੱਠਲ ਤੇ ਵੱਡੀ ਹੋਰ ਕੇ ਚਲਾਇਆ ਵਾ ਨਹੀਂ ਬੜੇ ਬਾਜ਼ਾਰ ਸੜੀਏ ਚਾਹ ਜੇ ਡੇਗ ਦੇ ਵਿੱਚ ਤੇ ਵਾੜੀਏ ਚਾਹ ਆ ਜਾ ਅਸੀਂ ਆ ਜਾ ਅਸੀਂ ਵਾਲੀ ਵਾਰ ਤੁਸੀਂ ਕਰ ਤੇ ਮੈਂ ਹੈ ਰੱਬ ਤੋਂ ਕੀ ਜਰਾ
तो उम्मीद करता हूँ आप तमाम दोस्तों का विराज का ये ब्लॉग पसंद आएगा जी। तो इंशाल्लाह बाप से मुलाकात होगी अगली वीडियो में। खुदा हाफिज़। अंसर काल तू ही बिरा असि भैया इद वे लेओ ते कसम हां अंसर रहंदे तो जाती हम काहे थोड़े चाय ने नहीं पाक गए बाहर हां नहीं पाक नहीं है गई हैं सारियां सारे 10 आगे कितने कितनी पाक गई हैं 7 अच्छा 7 पाक गई हैं 7 8 9 चलो किसल यार।